ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਅੱਜ ਮੈਂ ਨਾ ਰੈਗੂਲਰਲੀ ਇੱਕ ਤੁਹਾਨੂੰ ਗ੍ਰੀਨ ਟੀ ਹੈ ਨਾ ਜਾਂ ਕੁਛ ਵੀ ਜਿੱਦਾਂ ਆਪਣਾ ਵੈਦਰ ਜਿਹਾ ਸਹੀ ਨਹੀਂ ਆ ਹੈ ਨਾ, ਅਤੇ ਇਹਦੇ ਅਕੋਰਡਿੰਗ ਇੱਕ ਅੱਧੀ ਰੈਗੂਲਰਲੀ ਮੋਰਨਿੰਗ ਪੋਸਟ ਕਰਿਆ ਕਰੂੰਗੀ ਵੀਡੀਓ। ਜਿਵੇਂ ਕਿ ਹੁਣ ਮੈਂ ਇੱਕ ਵੀਡੀਓ ਬਣਾਉਣ ਲੱਗੀ, ਇੱਕ ਰੈਮੇਡੀ ਤਿਆਰ ਕਰਨ ਲੱਗੀ ਸੀ। ਮੇਰੇ ਮਾਈਂਡ 'ਚ ਆਈਡੀਆ ਆ ਗਿਆ ਕਿ ਉਹਨਾਂ ਤੁਹਾਡੇ ਨਾਲ ਵੀ ਸ਼ੇਅਰ ਕੀਤੀ ਜਾਏ ਹੈ ਨਾ। ਰੈਗੂਲਰ ਸ਼ੇਅਰ ਕਰੂੰਗੀ, ਆਈ ਥਿੰਕ ਤੁਸੀਂ ਵੀ ਲੈਣੀ ਸਟਾਰਟ ਕਰੋਗੇ। ਜਿਵੇਂ ਆ ਵੈਦਰ ਚੇਂਜ ਹੈ ਨਾ, ਗਲੇ ਖਰਾਬ ਆ ਸਾਰਿਆਂ ਦੇ, ਹਲਕਾ ਹਲਕਾ ਕੋਲਡ ਆ, ਇਹਦੇ ਨਾਲ ਕੀ ਹੈ ਕਿ ਇਹ ਠੀਕ ਹੋ ਜਾਊਗਾ। ਆ ਜਾਓ ਸ਼ੇਅਰ ਕਰਦੇ ਹਾਂ। ਜਿਵੇਂ ਕਿ ਮੈਂ ਇੱਕ ਬੋਲ ਦੇ ਵਿੱਚ, ਛੋਟਾ ਜਿਹਾ ਮੇਰੇ ਕੋਲ ਕੰਟੇਨਰ ਆ, ਇਹਦੇ ਵਿੱਚ ਮੈਂ ਪਾਣੀ ਲੈ ਲਿਆ। ਆਈ ਥਿੰਕ 1.5 ਕੱਪ ਆ ਵਾਟਰ, ਕਿਉਂਕਿ ਇਹ ਵੀ ਸਮੋਲ ਹੈ ਨਾ। 1.5 ਕੱਪ ਵਾਟਰ ਆ ਇਹਦੇ ਵਿੱਚ। ਇੱਕ ਆਈ ਥਿੰਕ ਜਿਹੜਾ ਇਹਦਾ ਰੈਪਰ ਸੀ ਉਹ ਤਾਂ ਮੈਂ ਸਿੱਟ ਦਿੱਤਾ ਸੀ। ਇਹ ਪਤੰਜਲੀ ਦਾ ਪੇ ਆ ਹੈ ਨਾ, ਅਤੇ ਇਹਦੇ ਵਿੱਚ ਮਲੱਠੀ ਸਾਰਾ ਕੁਛ ਆ ਇਹਦੇ ਵਿੱਚ। ਅਤੇ ਤੁਸੀਂ ਵੀ ਜਿੱਦਾਂ ਉੱਥੋਂ ਪਰਚੇਸ ਕਰ ਸਕਦੇ ਆ। ਅਤੇ ਇਹ ਸਾਰਾ ਕੁਝ ਮਿਕਸ ਕਰਕੇ ਮੈਂ ਰੱਖਿਆ। ਜਦੋਂ ਮੈਨੂੰ ਲੱਗੇ ਕਿ ਹਲਕਾ ਜਿਹਾ ਫਲੂ ਆ, ਮੇਰਾ ਗਲਾ ਦੁਖਦਾ ਹੈ, ਤਾਂ ਮੈਂ ਇਹਨੂੰ ਇੱਕ ਤਰ੍ਹਾਂ ਉਬਾਲ ਕੇ ਤਾਂ ਪੀਂਦੀ ਹਾਂ। ਇਹਦੇ ਲਈ ਕੀ ਹੈ ਕਿ ਮੈਂ ਇਹਨੂੰ ਇੱਕ ਚੁਟਕੀ ਹੀ ਇਹਦਾ ਯੂਜ਼ ਕਰਦੀ ਹਾਂ। ਤਾਂ ਇਹਨੂੰ ਇਹਦੇ ਵਿੱਚ ਪਾ ਦਿੱਤਾ, ਅਤੇ ਫਿਰ ਕੀ ਹੈ ਕਿ ਇਹਨੂੰ ਚੰਗੀ ਤਰ੍ਹਾਂ ਉਬਲਣ ਦੇਣਾ ਹੈ। ਜਦੋਂ ਇਹ ਉਬਲ ਗਿਆ ਅਤੇ ਫਿਰ ਤੁਸੀਂ ਇਹਨੂੰ ਪੀਣਾ ਹੈ। ਇਹਨੂੰ ਛਾਣ ਕੇ ਜਿਹੜਾ ਫਿਰ ਤੁਸੀਂ ਇਹ ਪੀ ਸਕਦੇ ਆ। ਇਹਦੇ ਨਾਲ ਕੀ ਕਿ ਜੇਕਰ ਤੁਹਾਨੂੰ ਹਲਕੀ ਜਿਹੀ ਵੀ ਚੈਸਟ ਬਲੋਕ ਆ ਹੈ ਨਾ, ਤੁਹਾਨੂੰ ਖਾਂਸੀ ਆਉਂਦੀ ਆ, ਜ਼ੁਕਾਮ ਆ, ਅਤੇ ਤੁਹਾਨੂੰ ਇਹਦੇ ਨਾਲ ਬੜੀ ਜਲਦੀ ਹੀ ਫਰਕ ਪੈ ਜਾਂਦਾ। ਆਈ ਥਿੰਕ ਮੈਂ ਕਾਫੀ ਲੌਂਗ ਟਾਈਮ ਪਹਿਲਾਂ ਇਹ ਖਰੀਦਿਆ ਸੀ, ਅਤੇ ਬਟ ਹੁਣ ਤਾਂ ਬਹੁਤ ਹੀ ਥੋੜ੍ਹਾ ਰਹਿ ਗਿਆ ਮੇਰੇ ਕੋਲ। ਅਤੇ ਬਟ ਮੈਂ ਸਾਰੀ ਹੀ ਸਰਦੀਆਂ ਦੇ ਵਿੱਚ ਇੱਕ ਟਾਈਮ ਇਹਨੂੰ ਜ਼ਰੂਰ ਹੀ ਪੀਣਾ ਹੁੰਦਾ, ਅਤੇ ਬਹੁਤ ਵਧੀਆ ਲੱਗਦਾ। ਜਿੱਦਾਂ ਇਹ ਕਿ ਤੁਸੀਂ ਵੀ ਟਰਾਈ ਕਰ ਸਕਦੇ ਆ ਅਤੇ ਲਿਆ ਕਰੋ। ਇਹਨੂੰ ਪੇ ਬੋਲਦੇ ਪਤੰਜਲੀ ਦਾ, ਠੀਕ ਆ। ਇਹਦੇ ਵਿੱਚ ਮਲੱਠੀ ਸਾਰਾ ਕੁਛ ਹੁੰਦਾ, ਅਤੇ ਤੁਸੀਂ ਇਹ ਲੈ ਸਕਦੇ ਆ। ਓਕੇ ਜੀ, ਮਿਲਦੇ ਆ ਸ਼ਾਮ ਨੂੰ। ਲਓ ਜੀ, ਆਪਣੀ ਟੀ ਹੋ ਗਈ ਆ ਰੈਡੀ। ਤਾਂ ਹੁਣ ਆਪਾਂ ਇਹਨੂੰ ਲਵਾਂਗੇ ਪੀ। ਟੀ ਪੀਣ ਦਾ ਮਜ਼ਾ ਹੀ ਕੁਛ ਹੋਰ ਆ। ਤਾਂ ਉੱਪਰੋਂ ਸੂਰਜ ਸਿੱਧਾ ਮੂੰਹ ਨੂੰ ਵੱਜ ਰਿਹਾ, ਸੱਚੀ ਬਹੁਤ ਹੀ ਅੱਛਾ ਲੱਗਦਾ। ਮਿਲਦੇ ਆ।